विच घुल गई तेरी तस्वीर साडे पिंड दे पानी विच घुल गई तेरी तस्वीर साडे पिंड दे पानी विच घुल गई तेरी तस्वीर ਕੱਚ ਦੀ ਸ਼ੀਸ਼ੀ ਸ਼ੀਸ਼ੀ ਵੇ ਤੇਰਾ ਵਾਲੀ ਮੁੰਡਿਆ ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਲੀ ਮੁੰਡਿਆ ਵੇ ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਲੀ ਮੁੰਡਿਆ ਵੇ ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਲੀ ਮੁੰਡਿਆ तो आपने देख लिया मेरे काम का। अब चलते हैं मरहूम मिस्त्री असगर के ख़त्म खुल की जानिब, जिनकी इत्तला मुझे एपिसोड नंबर 2 बनाते हुए आई थी। ਅਸੀਂ ਭਾਈ ਫੋਕੀ ਦੇ ਮਾਰ ਕੇ ਉਹਨਾਂ ਦਾ ਵੀ ਬੰਦੋਬਸਤ ਤੁਹਾਡਾ ਇਹ ਜਰਾ ਕੋ ਮੈਰੇ ਲਾਣ ਦੀ ਡੰਡੀ ਵੀ ਰੱਖੋ ਦੋ ਚਾਰ ਦੇਸ ਗਿਆਨ ਹੋਣੀ ਤੇ ਦੇਗੀ ਨਾ ਹੈ ਨਾ ਉਹ ਜਾਨੀ ਬਾਨੂ ਬੈਠ ਕੇ ਵਾਲਾ ਬੁਆ ਨਹੀਂ ਕਿਹਾ ਮੈਂ ਸਹੀ ਦਾ ਤੇਰਾ ਭਾਈ ਯਾਰ ਕੈਮਰਾ ਲਾਈ ਨਾ ਚੋਖਾ ਨਾ ਕੰਬੀ ਆ ਦੇਖੀ ਆ ਮੈਂ ਤੇ ਕਰਨਾ ਇਹ ਵਾਲ ਦੇ ਲੋ ਨਾ ਵਾਲ ਦੇ के महाल बहुत अच्छे हैं दो बार है जब नाम
आप लोगों को आपकी वीडियो पसंद आई होगी। वीडियो का इख्तिताम इस दुआ से करते हैं कि अल्लाह ताला मरहूम के दर्जात बुलंद फरमाए और उनकी मग़फ़िरत करे।